ਪਏ ਹੁਣ 10 ਕਿਲੋਮੀਟਰ ਸਾਡੀ ਲੰਬਾਈ ਹੈ ਵਿੱਚ ਕੁਸੈਨ ਨਹੀਂ ਤੇ 4 ਕਿਲੋਮੀਟਰ ਚੜਾਏ ਕੁਸੈਨ ਵਿੱਚ ਕੋਈ ਨਹੀਂ ਸਿਰ ਮੰਗਲਾ ਡੈਮ ਵਾਲਿਆਂ ਨੇ ਤੁਮੇ ਹੁਣ ਸਾਡੇ ਤੇ ਵੱਟੇ ਜੀ ਅੱਛਾ ਅਸੀਂ ਕਿ ਮਜ਼ਾਕਾਂ ਨਾਲ ਆਣਾ ਸਭ ਇਹ ਦੁਮਾਰੇ ਨੇ ਅਸ ਜੁਨਾ ਸਾਹਿਬ ਨੇ ਘਰ ਆਜ਼ਮ ਕਲੋਨੀ ਜੋੜਾਬਾਦ ਇਹਨਾਂ ਉਹ ਪੁੱਛਨੇ ਆ ਕਿ ਜਿਲੇ ਮੰਗਲਾ ਡੈਮ ਬੰਤਾ ਉਸ ਵੇਲੇ ਇਹ ਇੱਥੇ ਚੀ ਆਬਾਦ ਹੋਏ ਨੇ ਕਿ ਜ਼ਮੀਨਾਂ ਕੀ ਹੈ ਜਿਸ ਨੂੰ ਕਹਿ ਕੇ ਇਹਨਾਂ ਦੀ ਮੁਸ਼ਕਲਾਂ ਪੈਦਾ ਆਈਆਂ ਨੇ ਇਹ ਨੀਲੀ ਮਾਰਕੀਟ ਹੈ ਜੀ ਅਸਾਂ ਵੀ ਸਾਬਕਾ ਨੀਲੀ ਵਾਲੇ ਹਾਂ ਇਹ ਵੀ ਸਾਬਕਾ ਨੀਲੀ ਵਾਲੇ ਨੇ ਲੇਕਿਨ ਉਸ ਲੈ ਦੋ ਨੀਲੀਆਂ ਸਨ ਇੱਕ ਪਲੀ ਨੀਲੀ ਇੱਕ ਬੁਨੀ ਨੀਲੀ ਜੀ ਬਿਸਮਿਲ੍ਲਾਹਿ ਰਹਿਮਾਨ ਰਹੀਮ ਅਸਲਾਮ ਅਲੈਕੁਮ ਉਮੀਦ ਕਰਨਾ ਸਾਰੇ ਬੰਦੇ ਠੀਕ ਹੋ ਸੋ ਮੈਂ ਜਨੇਬ ਗਫੂਰ ਕਰ ਤੁਸਾਂ ਦੀ ਖਿਦਮਤ ਵਿੱਚ ਆਜ਼ਮ ਕਲੋਨੀ ਨੀ ਵੀਡੀਓ ਨਹੀਂ ਕਿ ਹਾਜ਼ਰ ਹੋਇਆ ਵਾਂ ਆਜ਼ਮ ਕਲੋਨੀ ਜੋਰਾਬਾਦ ਕਿ ਇੱਥੇ ਜਿਹੜੇ ਅਸਾਂ ਨੇ ਮੁਤਵਾਸੀ ਨੇ ਮੰਗਲਾ ਡੈਮ ਹੀ ਉਹ ਲੈ ਡੈਮ ਬਣਤਾ ਹੋਇਆ ਮੰਗਲਾ ਡੈਮ ਉਸ ਲੈ ਆਜ਼ਮ ਸਾਹਿਬ ਬਸਨ ਰਿਠੋਏ ਨੇ ਉਹਨਾਂ 500 ਕੁੰਬਾ ਜਿਹੜਾ ਉਹ ਉੱਥੋਂ ਇੱਥੇ ਆਉਂਦਾ ਸੀ ਅੱਜ ਇਨਸ਼ਾਅੱਲਾ ਕੋਸ਼ਿਸ਼ ਕਰਸਾਂ ਕਿ ਆਜ਼ਮ ਕਲੋਨੀ ਦੀ ਵੀਡੀਓ ਹੈ ਜਿਹੜੀ ਉਸ ਨੇ ਦੱਸਾਂ ਇੱਥੇ ਦੋ ਜਾਂ ਤਰੇ ਕਲੋਨੀਆਂ ਨੇ ਸ਼ਾਇਦ ਇੱਕ ਆਜ਼ਮ ਕਲੋਨੀ ਹੈ ਨੈਸ਼ਨਲ ਕਾਨੂੰਨੀ ਹੈ ਕਈ ਕੋਰ ਹੈ ਉਹ ਉਸ ਨੇ ਦੱਸਾਂ ਹੁਣ ਜੁਲਨੇ ਹਾਂ ਸ਼ੁਰੂ ਕਰਨੇ ਹਾਂ ਆਪਣੀ ਵੀਡੀਓ ਅਤੇ ਤੁਸੀਂ ਆਜ਼ਮ ਕਲੋਨੀ ਨੇ ਸਟਾਰਟ ਹੋਊਗੇ ਇਹ ਚੀਜ਼ ਦੱਸਣੇ ਆ ਲੱਗੇ ਵੇ ਇਹ ਨੀਲੀ ਮਾਰਕੀਟ ਹੈ ਜੀ ਅਸਾਂ ਵੀ ਸਾਬਕਾ ਨੀਲੀ ਵਾਲੇ ਹਾਂ ਇਹ ਵੀ ਸਾਬਕਾ ਨੀਲੀ ਵਾਲੇ ਨੇ ਲੇਕਿਨ ਉਸ ਲੈ ਦੋ ਨੀਲੀਆਂ ਸਨ ਇੱਕ ਪਲੀ ਨੀਲੀ ਇੱਕ ਬੁਨੀ ਨੀਲੀ ਮੈਂ ਇੱਥੇ ਦੁਕਾਨਾਂ ਜੀ ਨੀਲੀ ਮਾਰਕੀਟ ਵਿੱਚ ਇਹ ਚਾਚਾ ਹੋਰ ਅਪਲੀ ਨੀਲੀ ਨੇ ਚਾਚਾ ਠੀਕ ਹੋ ਜੀ ਠੀਕ ਤੁਸਾਂ ਨਾਂ ਔਰੰਗਜ਼ੇਬ ਜੀ ਔਰੰਗਜ਼ੇਬ ਤੁਸਾਂ ਨਾਂ ਫਜ਼ਲ ਅਹਿਮਦ ਠੀਕ ਹੈ ਸੇਸ਼ ਠੀਕ ਹੈ ਕਾਰੋਬਾਰ ਨਾ ਸੁਣਾਓ ਠੀਕ ਡਟੇ ਹੈ ਜ਼ਬਰਦਸਤ ਜ਼ਬਰਦਸਤ ਲੈ ਡੈਮ ਬਣਤਾ ਤੁਸੀਂ ਹੋਸ਼ ਹੈ ਜੀ ਜੀ ਬੜੀ ਜੀ ਉਸਨੇ ਹਵਾਲੇ ਨਾਲ ਥੋੜ੍ਹਾ ਪਾਣੀ ਵੀ ਛੋੜਿਆ ਸ਼ਰਨਾਟੇ ਛੁੱਟੇ ਜੀ ਜੀ ਉਸਨੇ ਹਵਾਲੇ ਨਾਲ ਬਾਈ ਛੋੜੋ ਜਿਹੜਾ ਉਸਾਂ ਇਜਰਤ ਕੀਤੀ ਹੈ ਉਸ ਲੈ ਕੇ ਹਾਲਾਤ ਸਨ ਇੱਥੇ ਕਿਸ ਤਰ੍ਹਾਂ ਪੁੱਛੇ ਹੋ ਕਿਆ ਮੁਸ਼ਕਲਾਂ ਹਨ ਆਪਣੇ ਆਏ ਦਿੱਤੇ ਆਇਆ ਦੁਮਾਣੇ ਨੇ ਕੋਲ ਜੀ ਜੀ ਦੁਮਾਣੇ ਇੱਥੇ ਆਪਣੇ ਗਹਿਰਾ ਬੂਟੀ ਬੂਟੀਆਂ ਸੱਪ ਲੱਕ ਇਹ ਬੰਦੇ ਪਤਾ ਨੀ ਕਿਹੜੇ ਇਲਾਕੇ ਆਏ ਗਏ ਜੀ ਬੜੇ ਔਖੇ ਰੇਗਿਸਤਾਨ ਹੋਣਾ ਵਾ ਇਸ ਤਰ੍ਹਾਂ ਮਜ਼ਾਕਾਂ ਨੇ ਹਾਂਜੀ ਪਤਾ ਹੋਣਾ ਉਹ ਚੱਕ ਮਾਦਾ ਗੁਜ਼ਾਰ ਕੋੜੇ ਲੱਗੇ ਹਾਂਜੀ ਜਾ ਜਾ ਬੜਾ ਮੁਸ਼ਕਲ ਹੋਇਆ ਉਸ ਉੱਥੋਂ ਅਚਣਾ ਜ਼ਾਹਿਰ ਹੈ ਆਪਣੇ ਪਿਓ ਦਾਦੇ ਨੇ ਉੱਥੋਂ ਕਬਰਾਂ ਛੋੜਨਾ ਹਰ ਸ਼ਹਿਰ ਛੋੜਨਾ ਇੱਕ ਵਾਰੀ ਇਹਨਾਂ ਨੇ ਲਾਟਾ ਹੀ ਸੋਣਾ ਜੀ ਚਾਚਾ ਹੋਰ ਅਜੀ ਹੋਰ ਆ ਚਾਚਾ ਤੇ ਭਰਾ ਜੀ ਜੀ ਅੱਛਾ ਤੇ ਕਾਲਾ ਜਿਹਾ ਪਾਣੀ ਲਾਣ ਵਾਲਾ ਕਰਨਾ ਤਾ ਹਾਂਜੀ ਇਤਨਾ ਤਰੇ ਕਿਲੋ ਲਿਖਿਆ ਦੁਮਾਣਾ ਜੀ ਅੱਛਾ ਮੈਂ ਉਹ ਕਿਹ ਨਾ ਇਹ ਕੀਤਾ ਤੇ ਮੈਂ ਆਇਆ ਦੁਮਾਣਾ ਅਜੇ ਆਖਰ ਤੁਮਾ ਉਸੇ ਆ ਮੈਂ ਛੱਡਿਆ ਚੁਣਿਆ ਚੁਣੀ ਚੁਣੀ ਤੇ ਇਸ ਤਰ੍ਹਾਂ ਮੁਕਾਮ ਆਇਆ ਵਿੱਚੋਂ ਸੂਹਾ ਸੂਹਾ ਕੌਰ ਦਵਾਰ ਮੈਂ ਬਿਠਾ ਹਾਂਜੀ ਤੇ ਮੈਂ ਇਹਦਾ ਦੁਮਾਣਾ ਸੁਣਾਉਣ ਤੋਂ ਤੁਮਾ ਹੈ ਅਸਾਂ ਵੀ ਤੇ ਮੈਂ ਫਿਰ ਅੱਧਾ ਦੋ ਭਰਾਵੇ ਦੇ ਹੁਣ ਅੱਧਾ ਮੈਂ ਕਰਦਾ ਹਾਂਜੀ ਦਾਦਾ ਆਏ ਸਨ ਇੰਗਲੈਂਡੂ ਉਹਨੇ ਖੜਿਆ ਸੀ ਨੀਲੀ ਆਣੇ 54 ਸਾਲਾਂ ਬਾਅਦ ਗਿਆ ਨੀਲੀ ਤੱਕ ਨੀਲੀ ਕੈਸੀ ਕੁਥੇ ਸੀ ਜੀ ਕਰਾਈ ਛੋੜੋ ਜੀ ਅਸਾਂ ਵੀ ਉੱਥੇ ਖਿਲਾਈ ਸੀ ਜਾ ਬਿਲਕੁਲ ਉਪਰੇ ਉਪਰੇ ਖੇਤਾਂ ਸਾਡੇ ਘਰ ਤੋਂ ਉੱਪਰ ਫਿਰ ਦਰਬਾਰ ਜੀ ਜੀ ਬਿਲਕੁਲ ਐਸੀ ਉਹ ਜਿਹੜੀ ਉਹ ਬਾਣੇ ਡਾਢੀ ਜਗ੍ਹਾ ਹੋਣੀ ਸੀ ਡਾਢੀ ਜਗ੍ਹਾ ਹੋਣੀ ਬਹੁਤ ਬੜੀ ਆਸਾ ਪਤਾ ਜੀ ਗੜ ਫੇਰਿਆ ਸੀ ਅਜਵੀ ਨਾ ਬਿਲਕੁਲ ਬਾਕੀ ਕੋਈ ਜੋ ਮਰਜ਼ੀ ਪੱਥਰ ਚਾਹੀਦਾ
ਉਹ ਰਾਤੀ ਸਹਿਣ ਨਹੀਂ ਸੁਣਦੇ ਨੇ ਬਜ਼ੁਰਗ ਜਾ ਇਸਾ ਦਾ ਸੁਣਿਆ ਹੋਇਆ ਅੱਛਾ ਅਤੇ ਅਜੇ ਉੱਥੋਂ ਦਰਖਤ ਕੱਪਣ ਜੋ ਮਰਜ਼ੀ ਕਰ ਕੱਖਣੀ ਖਾ ਹਾਂਜੀ ਉਹ ਖਿਦਮਤ ਕਰਨਾ ਜਾ ਜਾ ਬਾਹਰ ਦੀ ਇਹ ਗੱਲ ਆ ਬਾਬਾ ਹਰ ਮਹਿਮਾਨ ਆਏ ਹੋਏ ਹਰ ਜਮਰਾਤੀ ਸ਼ੇਰ ਸਲਾਮ ਕਰ ਰਹੇ ਨੇ ਜੀ ਠੀਕ ਥੱਲੇ ਤੁਹਾਡੀ ਗੱਡਾ ਡਣੀ ਹੋਈ ਤਾਂ ਨਾਲ ਉੱਚੀ ਜੀ ਜੀ ਥੱਲੇ ਖੱਟਾਂ ਡਣੀਆਂ ਹੋਣੀਆਂ ਸਨ ਉੱਪਰੋਂ ਉੱਪਰੋਂ ਇਹ ਉੱਚੀ ਜਾਤ ਨਾਲੋਂ ਨਿਕਲ ਜਾਵੇ ਆਖਣਾ ਕੁਛ ਕੀ ਜੀ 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 ਇਹ ਵਾਲਾ ਬਾਬਾ ਬੜੀ ਮਿਹਰਬਾਨੀ ਅੱਲਾ ਖੁਸ਼ ਰੱਖੇ ਅੱਲਾ ਜ਼ਿੰਦਗੀ ਦੇ ਇਹ ਇਹਨਾਂ ਇੱਥੇ ਮਾਰਕੀਟ ਬਣਾਈ ਹੋਈ ਹੈ ਇਸ 'ਚੋਂ ਬੈਕ ਸਾਈਡ ਇਹਨਾਂ ਨੀਲੀ ਵਾਲਿਆਂ ਨੇ ਘਰ ਹਨ ਇਹ ਇਹਨਾਂ ਨੇ ਦੁਕਾਨ ਵੀ ਇਹਨਾਂ ਆਪੂ ਪਾਈ ਆ ਕਰਿਆਨੇ ਵਾਲੀ ਇਹ ਜਿਹੜੀ ਜਾਮਾ ਮਸਜਿਦ ਹੈ ਨਾ ਇਹ ਵਾਹਿਗੁਰੂ ਜਾਮਾ ਮਸਜਿਦ ਹੈ ਇੱਥੇ ਹੀ ਅੱਛੀ ਹੈ ਸਾਰੇ ਬੰਦੇ ਜੁਮਾ ਪੜ੍ਹਨੇ ਨੂੰ ਤਕਰੀਬਨ ਜਿਹੜਾ 500-800 ਬੰਦਾ ਜਿਹੜਾ ਉਹ ਵਾਲਾ ਹੁਣ ਅਸਾਂ ਜਾਈ ਰਹੇ ਹਾਂ ਮਾਸਟਰ ਯੂਨੂਸ ਸਾਹਿਬ ਨੇ ਕਰਨ ਤਰਫ ਕੀ ਹੈ ਗੱਲਾਂ ਜਨਾਬ ਰੋਡਾਂ ਨਾਲ ਇੱਥੇ ਥੋੜ੍ਹਾ ਪ੍ਰੋਬਲਮ ਹੈ ਜ਼ਾਹਿਰ ਹੈ ਰੇਤਲਾ ਏਰੀਆ ਵੈ ਉਹ ਨਿਜ਼ਾਮ ਨਹੀਂ ਜਿਸ ਤਰ੍ਹਾਂ ਮੀਰਪੁਰ ਵਿੱਚ ਸੀ ਰੋਡਾਂ ਪੱਕੀਆਂ ਹਨ ਕੰਕਰੀਟ ਕੰਕਰੀਟ ਇਹ ਸਿਰਫ ਰੇਤਾ ਰੁੜੀ ਗਿਆ ਨਾ ਅੱਗੂ ਪਿੱਛੋਂ ਠੀਕ ਹੈ ਇਸ ਵਜ੍ਹਾ ਨਾਲ ਇਸ ਤਰ੍ਹਾਂ ਹੋਇਆ ਵੈ ਠੀਕ ਕਾਫੀ ਡਿਵੈਲਪ ਏਰੀਆ ਇਹ ਵੀ ਮਾਸਟਰ ਸਾਹਿਬ ਨੇ ਘਰ ਪੁੱਛੀ ਆਏ ਹਾਂ ਹੁਣ ਅਸਾਂ ਮੌਜੂਦ ਹਾਂ ਹਾਜੀ ਮੁਹੰਮਦ ਯੂਨੂਸ ਸਾਹਿਬ ਨੇ ਮਾਸਟਰ ਯੂਨੂਸ ਸਾਹਿਬ ਨੇ ਘਰ ਆਜ਼ਮ ਕਲੋਨੀ ਜੋਰਾਬਾਦ ਇਹਨਾਂ ਉਹ ਪੁੱਛਦੇ ਹਾਂ ਕਿ ਜਿਲ੍ਹੇ ਮੰਗਲਾ ਡੈਮ ਬਣਤਾ ਉਸ ਵੇਲੇ ਇਹ ਇੱਥੇ ਅੱਛੀ ਆਬਾਦ ਹੋਏ ਨੇ ਕਿ ਜ਼ਮੀਨਾਂ ਕੀ ਹੈ ਜਿਸ ਨੂੰ ਕਹਿ ਕੇ ਇਹਨਾਂ ਦੀ ਮੁਸ਼ਕਲਾਂ ਪੈਦਾ ਆਈਆਂ ਨੇ ਇਹ ਹੁਣ ਆਪਣੀ ਜ਼ਬਾਨੀ ਆਪੂ ਬਾਸਣ ਕਿ ਇਹਨਾਂ ਪਰ ਕਹਿ ਕੇ ਬੀਤਿਆ ਅਸਾਂ ਇੱਕ ਮਿੰਟ ਮਾਸਟਰ ਸਾਹਿਬ ਚਲੋ ਜਨਾਬ ਅਸਾਂ 14 ਅਪ੍ਰੈਲ 1964 'ਚ ਇੱਥੇ ਕਾਫਲਾ ਸਾੜਾ ਆਇਆ ਜੀ ਅਤੇ ਏਰੀਆ ਰੇਗਿਸਤਾਨ ਸੀ ਬਿਲਕੁਲ ਰੇਗਿਸਤਾਨ ਮਤਲਬ ਜ਼ਮੀਨਾਂ ਗੈਰ ਬਾਸ ਸਨ ਕੁਝ ਜ਼ਮੀਨਾਂ ਸਨ ਜਿਹਨੇ ਕਮਾਦ ਬੀਜਿਆ ਕਾਸ਼ਤ ਕੀਤਾ ਜਾਣਾ ਸੀ ਇਸਦਾ ਨਾਂ ਹੀ ਸ਼ੂਗਰ ਕੈਨ ਫਾਰਮ ਸੀ ਉਸ ਵਕਤ ਜੀ ਫਿਰ ਅਸਾਂ ਇਸਦਾ ਨਾਂ ਆਜ਼ਮ ਕਲੋਨੀ ਵੀ ਰੱਖਿਆ ਹੈ 45 AMB ਚੱਕ ਹੈ ਸਾੜਾ ਅਤੇ ਉਹਲੇ ਨਾ ਕੋਈ ਸਕੂਲ ਸੀ ਨਜ਼ਦੀਕ ਫਿਰ ਸਾਡੇ ਲੀਡ ਕਰਨੇ ਸਨ ਸਾਡੇ ਪੂਰੇ ਕਾਫਲੇ ਕਿ ਸੂਫੀ ਮੁਹੰਮਦ ਆਜ਼ਮ ਸਾਹਿਬ ਬਹੁਤ ਬੜੇ ਲੀਡਰ ਸਨ ਉਹ ਜੀ ਅਤੇ ਉਹਨਾਂ ਹਾਈ ਸਕੂਲ ਵੀ ਇੱਥੇ ਬਣਾਇਆ ਲੜਕੀਆਂ ਨਾਲ ਉਹਨਾਂ ਨਾਲ ਪ੍ਰਾਇਮਰੀ ਸਕੂਲ ਬਣਵਾਇਆ ਫਿਰ ਬਾਅਦ ਵਿੱਚ ਉਸਕੀ ਬਾਬਾ ਰੰਗਦੇਵ ਸਾਹਿਬ ਮਿਡਲ ਸਕੂਲ ਬਣਵਾਇਆ ਫਿਰ ਮਾੜੀਆਂ ਕੋਸ਼ਿਸ਼ਾਂ ਨਾਲ ਉਹ ਹਾਈ ਸਕੂਲ ਬਣਿਆ ਕੁੜੀਆਂ ਨਾਲ ਜੀ ਅਤੇ ਚਲੋ ਸੂਫੀ ਸਾਹਿਬ ਨਾਲ ਜ਼ਿਕਰ ਹੋਣ ਲੱਗ ਗਿਆ ਸੂਫੀ ਸਾਹਿਬ ਨੇ ਹਵਾਲਿਆਂ ਬਸ਼ੁਰੂ ਹੋ ਗਏ ਉਹਨਾਂ ਨੇ ਕਿਆ ਕਾਵਿਸ਼ਾਂ ਸਨ ਜਿਸ ਅਸਾਂ ਸੁਣਨੇ ਆਏ ਹਾਂ ਕਿ ਉਹਨਾਂ ਨੇ ਬਹੁਤ ਕਾਵਿਸ਼ਾਂ ਸਨ ਇਹ ਪ੍ਰਾਇਮਰੀ ਤੋਂ ਕਦੇ ਵੀ ਡਾਇਰੈਕਟ ਹਾਈ ਸਕੂਲ ਕਦੇ ਵੀ ਨਹੀਂ ਹੋਇਆ ਜੀ ਅਤੇ ਇਹ ਉਹਨਾਂ ਡਾਇਰੈਕਟ ਕਹਿੰਦਾ ਸੀ ਕਮਿਸ਼ਨਰ ਸਾਹਿਬ ਇੱਥੇ ਆਏ ਅਤੇ ਉਹਨਾਂ ਜ਼ੋਰ ਲਾਇਆ ਤਾਂ ਸੂਫੀ ਸਾਹਿਬ ਉਸ ਇਹ ਹਾਈ ਸਕੂਲ ਕਰਨਾ ਜੀ ਕਮਿਸ਼ਨਰ ਆਖਿਆ ਹੋਏ ਸੂਫੀ ਸਾਹਿਬ ਅਗਰ ਮੈਂ ਨਾ ਕਰੂੰ ਤੋ ਸੂਫੀ ਔਰ ਇੱਕ ਮਿੰਟ ਨਹੀਂ ਲਾਇਆ ਉਹਨਾਂ ਆਖਿਆ ਮੈਂ ਆਪ ਕੋ ਕਾਨ ਸੇ ਪੜ੍ਹ ਕੇ ਯਹਾਂ ਠਾਕਰ ਮੈਂ ਖੁਦ ਬੈਠ ਕਰ ਇਹ ਸਕੂਲ ਮਨਜ਼ੂਰ ਕਰ ਲਊਂਗਾ ਬੜੀ ਬਾਤ ਹੈ ਜੀ ਜੀ ਕਮਿਸ਼ਨਰ ਜੀ ਕੋ ਇਤਨੇ ਅਖਤਿਆਰ ਹੋਤੇ ਹੈ ਡੀ ਸੀ ਬਗੈਰ ਕਿਸੀ ਨੁਕਸਾਨ ਗੋਲੀ ਮਰਵਾ ਸਕਤਾ ਹੈ ਕਮਿਸ਼ਨਰ ਉਸਸੇ ਬੜਾ ਹੋਤਾ ਹੈ ਲੇਕਿਨ ਉਹਨਾਂ ਕਿਹਾ ਮੈਂ ਆਪ ਕੋ ਕਾਨ ਸੇ ਪੜ੍ਹ ਕੇ ਯਹ ਠਾਕਰ ਮੈਂ ਆਪ ਕੋ ਯਹ ਕਾਮ ਖੁਦ ਕਰ ਲਊਂਗਾ ਜੀ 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 ਜਿਲ੍ਹਾ ਇੱਥੇ ਅਸਾਂ ਆਇਆ ਉਹਨਾਂ ਆਪਣੇ ਗ੍ਰਾਮ 'ਚ ਕੁਛ ਮੰਗਣੇ ਵਾਲਾ ਨਹੀਂ ਸੀ ਆਈ ਸਕਣਾ ਕੋਈ ਸਾਡੇ ਬੰਨੇ ਪਰ ਡੰਗਰ ਨਹੀਂ ਸੀ ਚਾਰੇ ਸਕਣਾ ਮਵੇਸ਼ੀ ਅਤੇ ਅਸੀਂ ਪੂਰਾ ਛਾਏ ਲੋਕਾਂ ਨੇ ਸਨ ਇਹ ਪਤਾ ਨਹੀਂ ਕਿੱਥੋਂ ਆਈ ਗਏ ਫਿਰ ਮਤਲਬ ਹੁਣ ਇਸ ਲਈ ਅਸਾਂ ਆਪੋ ਜਿਲ੍ਹਾ ਇਹਨਾਂ ਨਾਲ ਦੋਸਤੀਆਂ ਯਾਰੀਆਂ ਲਾਈਆਂ ਲੋਕਾਂ ਨਾਲ ਤਾਂ ਫਿਰ ਅਸਾਂ ਬਹੁਤ ਨੁਕਸਾਨ 'ਚ ਹੋਏ ਹਾਂ ਮਤਲਬ ਇਹ ਵਾਕਈ ਗੱਲ ਸਹੀ ਹੈ ਜਿਲ੍ਹਾ ਡੈਮ ਬਣਤਾ ਹੋਇਆ ਬੰਨਾ ਸੀ ਲੱਗੇ ਆ ਕਿ ਸੂਫੀ ਸਾਹਿਬ ਮਸਲ ਗੌਰਮੈਂਟ ਨੇ ਅੱਗੇ ਇਹ ਰੱਖੀ ਸੀ ਆਪਣੀ ਦਰਖਾਸਤਾਂ ਰੱਖੀਆਂ ਸਨ ਕਿ ਜੀ ਅਸੀਂ ਜਗ੍ਹਾ ਉੱਥੇ ਦੇਣੀ ਹੈ ਕਿ ਜਿੱਥੇ ਆਸ ਪਾਸ ਹੋਰ ਕੁਛ ਨਹੀਂ ਜਗ੍ਹਾ ਨਾ ਹੋਵੇ ਜੀ ਗੱਠੀ ਹੋਵੇ ਗੱਠੀ ਹੋਵੇ ਗਿਆ ਫਿਰ ਉਹਨਾਂ ਮਸਲ ਜਿਸਾ ਕਲੂਨੀ ਟਾਈਪ ਹੋਣੀ ਹੈ ਇਸ ਤਰ੍ਹਾਂ ਦੀ ਜਗ੍ਹਾ ਅਸੀਂ ਚਾਹੀਦੀਆਂ ਇਹ ਗੱਲਾਂ ਵਾਕਈ ਸਹੀ ਮਤਲਬ 10 ਕਿਲੋਮੀਟਰ ਸਾਡੀ ਲੰਬਾਈ ਹੈ ਵਿੱਚ ਕੁਛ ਨਹੀਂ 4 ਕਿਲੋਮੀਟਰ ਜਿਹੜਾ ਇਹ ਕੁਛ ਨਹੀਂ ਵਿੱਚ ਕੋਈ ਨਹੀਂ ਸਿਰ ਮੰਗਲਾ ਡੈਮ ਵਾਲਿਆਂ ਨੇ ਸਿਰ ਮੰਗਲਾ ਡੈਮ ਜੀ ਮੰਗਲਾ ਡੈਮ ਵਾਲਿਆਂ ਜੀ ਜੀ ਇਸ ਤਰ੍ਹਾਂ ਵੀ ਅਸਾਂ ਸੁਣਿਆ ਕਿ 500 ਕੁੰਬਾ ਉਹਨਾਂ ਸੂਫੀ ਸਾਹਿਬ ਇੱਥੇ ਅੱਛੀ ਆਬਾਦ ਕਰਾਇਆ ਸੀ 500 ਤਾਂ ਨਾ ਹੋਇਆ ਸੀ ਪਰ 300-400 ਜ਼ਰੂਰ ਸੀ 300-400 ਜ਼ਰੂਰ ਸੀ ਜੀ ਜੀ ਇਸ ਵੇਲੇ ਸੁਣੇ ਇੱਥੇ ਆਜ਼ਮ ਕਲੋਨੀ ਜੀ ਕਿਆ ਕਿਆ ਸਹੂਲਤਾਂ ਮੌਜੂਦ ਹਨ
ਬੈਂਕ ਦਖਾਨੇ ਸਕੂਲ ਇੱਥੇ ਬੈਂਕ ਹੈ ਦਖਾਨਾ ਹੈ ਗਰਲਜ਼ ਹਾਈ ਸਕੂਲ ਹੈ ਬੋਇਜ਼ ਹਾਈ ਸਕੂਲ ਹੈ ਮਤਲਬ ਬੱਚਿਆਂ ਦਾ ਪ੍ਰਾਇਮਰੀ ਸਕੂਲ ਹੈ ਕਿਆ ਉਸ ਤੋਂ ਇਲਾਵਾ ਸੋਹਣਾ ਜਮਾ ਮਸਜਿਦ ਨਾਲ ਸੋਹਣਾ ਇੱਕ ਬੜਾ ਇਜਾਜ਼ ਹੈ ਇਸ ਤੁਸਾਨੀ ਕਲੋਨੀ ਵਾਸਤੇ ਜੀ ਸਿੰਗਲ ਮਸਜਿਦ ਹੈ ਕਿਉਂਕਿ ਅਸਾਂ ਸਾਰੇ ਇੱਕ ਫਿਰਕੇ ਨਾਲ ਤਾਲਕ ਰੱਖਣੇ ਹਾਂ ਅਤੇ ਇੱਕੋ ਪੂਰੇ ਚੱਕ ਨੇ ਇੱਕੋ ਮਸਜਿਦ ਹੈ ਔਰ ਬੜੀ ਮਸਜਿਦ ਹੈ ਜੀ ਜੀ ਸਹੀ ਗੱਲ ਹੈ ਜੀ ਜੀ ਤੁਸਾਂ ਸੁਣੀਆਂ ਨਾ ਇਹਨਾਂ ਦੀਆਂ ਗੱਲਾਂ ਕਹਿ ਚਲੋ ਇਹ ਗੱਲ ਹੀ ਬਾਈਸ਼ੋ ਕਿ ਜ਼ਿਆਦਾਤਰ ਜਿਹੜੇ ਇੱਥੇ ਦੇ ਬੰਦੇ ਨੇ ਆਪਣੀ ਬਰਾਦਰੀ ਹੈ ਸਾਨੀ ਸਾਹਿਬ ਮੁਤਾਸੀ ਨੇ ਮੰਗਲਾ ਟੇਮੀ ਉਹਨਾਂ ਦਾ ਜ਼ਿਆਦਾ ਕਿ ਇੱਥੇ ਰੁਜ਼ਗਾਰ ਨਾਲ ਸਿਸਟਮ ਹੈ ਕੋਈ ਬੈਰੂਨੇ ਮੁਲਕ ਹਨ ਕਿ ਇੱਥੇ ਹੀ ਕੋਈ ਇਹਨਾਂ ਨੇ ਕੋਈ ਖੇਤੀਬਾੜੀ ਕਰਨੇ ਨੇ ਜਾਂ ਕੋਈ ਸਰਾ ਕੋਈ ਚੰਦ ਤੱਕ ਲੜਕੇ ਜਿਹੜੇ ਨਾ ਉਹ ਮੁਲਾਜ਼ਮ ਹੋਏ ਨਾ ਅਤੇ ਬਾਕੀ ਖੇਤੀਬਾੜੀ ਮਤਲਬ ਕਰਨੇ ਅਤੇ ਅਕਸਰ ਬੈਰੂਨੀ ਮੁਲਕ ਹੀ ਨਾ ਜੀ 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 ਸਹੀ ਗੱਲ ਹੈ ਸਾਹਿਬ ਜਾਂ ਖੁਸ਼ਹਾਲੀ ਵੀ ਹੈ ਵੈ ਜੀ ਜੀ ਮਾਸ਼ਾ ਅੱਲਾਹ ਜਾ ਜਾ ਜੀ ਜੀ ਸੋ ਹਾਜੀ ਸਾਹਿਬ ਨੇ ਗੱਲਾਂ ਸੁਣੀਆਂ ਨੇ ਕਿ ਤੁਸੀਂ ਉਮੀਦ ਕਰਨੇ ਆ ਤੁਸੀਂ ਵੀਡੀਓ ਆਈ ਹੈ ਜਿਹੜੀ ਉਹ ਬੁੱਕ ਸੰਦੇ ਸੀ ਮੀਂਹ ਦਿਓ ਇਜਾਜ਼ਤ ਆਪਣੇ ਮੇਜ਼ਬਾਨ ਜਨੇਰ ਗਫੂਰ ਕੀ ਕਿ ਬਹੁਤ ਜਲਦ ਮਿਲਸਾਂ ਇੱਕ ਨਵੀਂ ਵੀਡੀਓ ਨਾਲ ਉਸ ਵੇਲੇ ਤੱਕ ਅੱਲਾਹ ਰਸੂਲ ਨੇ ਵਾਲਾ ਹੈ